नमस्कार दोस्तों, द फैक्ट टाइम में आपका स्वागत है। सैन डॉक्टर गुरमीत राम रहीम सिंह जिनसा व डेरा सच्चा सौदा के बारे में आम जनता से सवाल कर रहे हैं, जानने की कोशिश कर रहे हैं कि गुरुजी के बारे में लोगों का क्या मानना है। नमस्कार। सतगुरु तेरा आसरा। क्या नाम है जी आपका? मेरा नाम शांति देवी जी। क्या काम करते हैं आप? गोल्डन का काम करते हैं। मैं तो करी हुई जी। डेरा सच्चा सौदा के साथ कितने समय से जुड़े हो? सन हो गए 15 साल जी। 15 सालों में कैसा माहौल लगता है? बहुत बढ़िया माहौल है जी, बहुत बढ़िया, जिन्ना भी कह दी ये तो कोई गल ही नहीं। डेरे बारे तो बहुत बढ़िया माहौल है। लड़कियों को लेकर कैसा माहौल है? बहुत बढ़िया। आ साडी बेटी पोती है, इतने पढ़ती है इस स्कूल च। बहुत बढ़िया माहौल है जी। हॉस्टल में रहती है? हॉस्टल में, हाँ जी। हॉस्टल का माहौल कैसा है लड़कियों के? बहुत ही ज़्यादा बढ़िया, जिन्ना कहिए बेफिक्री है सानू उत्ते ला के बच्चों को बेफिक्री है जी। फिर ਜਿਹੜਾ मीडिया 'ਚ दिखाया गया सी ਉਹਨਾਂ ਬਾਰੇ? मीडिया 'ਚ बहुत गलत दिखाया गया जी। हर एक गल उत्थे गलत दिखाई गई। ऐसी गल कोई भी नहीं साडे डेरे 'ਚ जो दिखाउंदे सी। हाँ जी। क्यों, मतलब क्यों इस तरीके से? मतलब कोई विच जे हुंदे आ मुट्ठी भर लोग जिन्हां नूं नहीं ये गल पाउंदी हुंदी कि जचदी नहीं कि। गुरु जी ने कितना किया समाज के लिए? बहुत समाज ਲਈ बहुत काम कीते, बहुत ज़्यादा। जो दिता सानू सब कुछ उन्हां दा ही दिता है। हाँ, कुछ भी नहीं सी उस टाइम, असीं कुछ भी नहीं सी। ਜਿਹੜੇ ਹੁਣ ਅਸੀਂ ਜਹਾਜ਼ਾਂ ਤੇ ਚੜਨ ਜੋਗੇ ਹੋ ਗਏ, ਕਾਰਾਂ ਵੀ ਛੱਡ ਕੇ। ਹਾਂਜੀ, ਬਾਹਰਲੇ ਬੱਚਿਆਂ ਦਾ ਬਣ ਗਿਆ, ਸਾਡਾ ਪਰਿਵਾਰ ਦਾ ਬਣ ਗਿਆ। ਦੇਖੋ ਸਾਈਕਲਾਂ ਤੇ ਚੱਲਦੇ ਚੱਲਦੇ ਕਿੱਥੋਂ ਤੱਕ ਸਾਡੇ ਗੁਰੂ ਜੀ ਨੇ ਸਾਨੂੰ ਪਹੁੰਚਾਇਆ। ਗਰੀਬਾਂ ਦੇ ਲਈ ਕੀ ਕੰਮ ਕੀਤਾ ਹੈ? ਗਰੀਬਾਂ ਦੇ ਲਈ ਤਾਂ ਬਹੁਤ ਜ਼ਿਆਦਾ ਹੀ ਕੰਮ ਕੀਤੇ ਹੈ ਜੀ, ਬਹੁਤ ਜ਼ਿਆਦਾ, ਜਿੰਨੇ ਰਹਿ ਦੇਸ਼ ਦੇ ਲਈ ਕੀ ਯੋਗਦਾਨ ਉਹਨਾਂ ਦਾ? ਦੇਸ਼ ਲਈ ਸਭ ਵਾਸਤੇ ਉਹ ਕਰਦੇ ਆ, ਸਭ ਦੇਸ਼ ਲਈ, ਗਰੀਬਾਂ ਲਈ, ਸਭ ਵਾਸਤੇ ਕਰਦੇ ਆ। ਜ਼ਰੂਰਤ ਹੈ ਉਹਨਾਂ ਦੀ ਸਮਾਜ ਨੂੰ? ਹਾਂਜੀ, ਜ਼ਰੂਰਤ ਹੈ। ਸਾਡੇ ਗੁਰੂ ਜੀ ਜ਼ਰੂਰ ਆਉਣੇ ਚਾਹੀਦੇ ਸਾਡੇ 'ਚ। 3-4 ਸਾਲਾਂ ਤੋਂ ਗੁਰੂ ਜੀ ਸਮਾਜ 'ਚ ਨਹੀਂ ਹੈਗੇ? ਨਹੀਂ ਜੀ, ਨਹੀਂ। ਕੀ ਪ੍ਰਭਾਵ ਪੈ ਰਿਹਾ ਸਮਾਜ ਤੇ? ਸਮਾਜ ਤੇ ਬਹੁਤ ਗਲਤ ਪ੍ਰਭਾਵ ਹੈ। ਨਸ਼ੇ ਕਰਨ ਲੱਗ ਗਏ, ਦੇਖੋ ਹੁਣ ਕੀ ਕੁਛ ਹੋ ਹੀ ਜਾਂਦਾ। ਕਿੱਥੋਂ ਤੱਕ ਦੁਨੀਆ ਪਹੁੰਚ ਗਈ, ਗਲਤ ਕੰਮ ਹੋਈ ਜਾਂਦੇ ਉਦੋਂ। ਜਦੋਂ ਗੁਰੂ ਜੀ ਆ ਗਏ ਸਾਰੇ ਕੰਮ ਠੀਕ ਹੋ ਜਾਣਗੇ। ਗੁਰੂ ਜੀ ਕਿਸ ਧਰਮ ਨੂੰ ਮੰਨਦੇ ਆ? ਹਾਂਜੀ, ਕਿਸ ਧਰਮ ਦੀ ਸਿੱਖਿਆ ਦਿੰਦੇ ਆ? ਸਾਰੇ ਧਰਮਾਂ ਦੇ ਦਿੰਦੇ ਆ ਜੀ, ਸਾਰੇ ਧਰਮਾਂ ਨੂੰ। ਜੋ ਵੀ ਗਾਇਆ ਆਪਣੇ ਸਾਰੇ ਧਰਮਾਂ ਨੂੰ ਕਹਿੰਦੇ ਆ, ਸਭ ਨੂੰ ਮੰਨਦੇ ਆ। ਜਿਹੜਾ ਦਿਖਾਇਆ ਜਾ ਰਿਹਾ ਸੀ ਪੰਜਾਬ 'ਚ ਇੱਕ ਮੁੱਦਾ ਚੱਲ ਰਿਹਾ ਸੀ ਧਰਮ ਨੂੰ ਲੈ ਕੇ, ਤੁਹਾਡਾ ਕੀ ਮੰਨਣਾ ਹੈ? ਕਿਵੇਂ ਜੀ? ਜਿਵੇਂ ਪੰਜਾਬ 'ਚ ਦਿਖਾਇਆ ਜਾ ਰਿਹਾ ਸੀ ਬਹੁਤ ਅਲੱਗ ਤਰੀਕੇ ਨਾਲ ਧਰਮ ਨੂੰ ਲੈ ਕੇ। ਨਹੀਂ ਜੀ, ਉਹ ਬਹੁਤ ਗਲਤ ਹੈ। ਸਾਰੇ ਸਮਾਜ, ਸਾਰੇ ਧਰਮਾਂ ਨੂੰ ਮੰਨਣ ਵਾਲੇ ਆ। ਸਾਨੂੰ ਵੀ ਇਹੀ ਸਿੱਖਿਆ ਮਿਲਦੀ ਹੈ ਕਿ ਸਾਰੇ ਧਰਮਾਂ ਨੂੰ ਮੰਨੋ। ਤੁਸੀਂ ਕਦੇ ਮਤਲਬ ਆਸ਼ਰਮ 'ਚ ਗਏ ਹੋ? ਕਿੰਨੀ ਵਾਰ? ਹਾਂਜੀ ਗਏ ਆ। ਗੁਫਾ 'ਚ ਕਦੇ ਗਏ? ਹਾਂਜੀ ਗਏ ਆ। ਗੁਫਾ 'ਚ ਆਮ ਜਦੋਂ ਸਾਨੂੰ ਉੱਥੇ ਪ੍ਰਸ਼ਾਦ ਮਿਲਦਾ ਸੀ ਅਸੀਂ ਜਾਂਦੇ ਸੀ। ਬੜਾ ਸੋਹਣਾ ਉੱਥੇ ਨਾਮ ਚਰਚਾ ਹੁੰਦੀ ਸੀ, ਵਧੀਆ ਸੀ ਮਾਹੌਲ। ਕੀ ਤੁਸੀਂ ਲੋਕਾਂ ਨੂੰ ਕੀ ਦੱਸਣਾ ਚਾਹੋਗੇ, ਕਿਉਂਕਿ ਲੋਕਾਂ ਦੇ ਦਿਮਾਗ 'ਚ ਗੁਫਾ ਹੋ ਗਏ ਜਾਂ ਆਸ਼ਰਮ ਦੇ ਬਹੁਤ ਸਾਰੇ ਅਲੱਗ-ਅਲੱਗ ਮੀਡੀਆ ਦੁਆਰਾ? ਤਾਂ ਦੇਖੋ ਜੀ, ਲੋਕਾਂ ਨੂੰ ਇਹੀ ਸਮਝਾਵਾਂਗੇ, ਜੋ ਸਾਥੋਂ ਪੁੱਛਣਗੇ ਦੱਸਾਂਗੇ ਵੀ ਉੱਥੇ ਬਹੁਤ ਵਧੀਆ ਹੀ ਆ। ਜਿੰਨਾ ਕਹਿ ਦਈਏ ਆਪਾਂ, ਗੁਫਾ 'ਚ ਵੀ, ਉੱਥੇ ਵੀ, ਡੇਰੇ 'ਚ, ਇੱਥੇ ਵੀ, ਨਾਮ ਚਰਚਾ ਤੇ ਵੀ। ਕੀ ਮੰਗ ਕਰੋਗੇ ਸਰਕਾਰ ਤੋਂ? ਸਰਕਾਰ ਤੋਂ ਸਾਡੀ ਇਹੀ ਮੰਗ ਹੈ ਬਸ, ਗੁਰੂ ਜੀ ਬਾਰੇ, ਗੁਰੂ ਜੀ ਇੱਥੇ ਆਓ ਜੀ। ਬਹੁਤ ਬਹੁਤ ਧੰਨਵਾਦ। ਲਗਾਤਾਰ ਜਿਹੜੀ ਮੰਗ ਹੈ ਸਮਾਜ ਦੇ ਅੰਦਰ ਗੁਰੂ ਜੀ ਦੀ ਵੱਧਦੀ ਜਾ ਰਹੀ ਹੈ ਤੇ ਇਹ ਲੋਕ ਕਰਾਰਾ ਤਮਾਚਾ ਮਾਰ ਰਹੇ ਹਨ ਖਬਰਾਂ ਨੂੰ, ਉਹਨਾਂ ਹੈਡਲਾਈਨਸ ਨੂੰ ਜਿਹੜੀਆਂ ਮੀਡੀਆ 'ਚ ਦਿਖਾਇਆ ਗਿਆ ਸੀ। ਫਿਰ ਆਖਿਰ ਕਿਉਂ ਗੁਫਾ ਦੇ ਨਾਮ ਤੇ ਇੱਕ ਸੰਸਥਾ ਨੂੰ ਬਦਨਾਮ ਕੀਤਾ ਗਿਆ? ਇਹ ਉੱਥੇ ਜਾਣ ਵਾਲੀਆਂ ਲੜਕੀਆਂ, ਉੱਥੇ ਜਾਣ ਵਾਲੀਆਂ ਔਰਤਾਂ ਸਵਾਲ ਕਰ ਰਹੀਆਂ ਨੇ ਸਮਾਜ ਤੇ ਮੀਡੀਆ ਤੇ ਕਰਾਰਾ ਤਮਾਚਾ ਮਾਰ ਰਹੀਆਂ ਨੇ ਮੂੰਹ ਤੇ। ਤੁਸੀਂ ਵੀ ਖੁੱਲੇ ਦਿਮਾਗ ਨਾਲ ਸੋਚ ਕੇ ਆਪਣੀ ਰਾਏ ਕਮੈਂਟ ਬਾਕਸ ਜ਼ਰੂਰ ਪਾਓ। ਦੇਖਦੇ ਰਹੋ ਦ ਫੈਕਟ ਆਈ ਔਰ ਸੱਚ ਦਾ ਸਾਥ ਦੇਣ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।